साजन लोपो ते परमजीत सिंह बुरज कलारा पेश करदे हन। कांगड़े दा कृपाल चंद राजा बहुत नीतिवान सी ते सियाणा सी। ओ राजे नूं कहिंदा वी गल सुनो राजेओ, जे अपने चढ़ाई करके आनंदपुर नूं उजाड़ता, गुरु नूं बर्बाद करता, आपां तां कर देंगे, हुण तां अपने मूहरे की चीज है ओ। पर गल इक है, आ जिहड़ा सारा भारत है इहदे हिंदू आपां नूं लाणतां पाउणगे। गुनाह ता कोई है नहीं सी, वो भी गुरु नानक जी हिंदू दी राज सी गद्दी, इन्हें हिंदुआ ने बिना मतलब नूं उजाड़िया क्यों, अपने ते दोष लगू। वादे फिर किद्दां करिए, कदे आपां कोई शेर शार चालू करो, इहनूं थोड़ा जिहा किसे गल पिछे झूठे इलजाम लाओ, महीना दो महीने चार महीने करदे रहो कोई गल, आप दुनिया च गल जागृत कर दो भी ये आ गलती कर दे, सन तंग कर दे, फिर बुझाड़ांगे आप चार छे महीने इनू बदनाम करो। वो कहिंदे भी ठीक है, पक्का इरादा कर लिया भी उजाड़ना जरूर है। ते उधरों कोई कुदरत की कृपा, तुसी कदे देखिया होगा, किसे नहीं देखिया हो, नाहन शहर, नाहन शहर अंब तो उपले पासे 40 मील तहां पहाड़ च, नाहन उच्ची जी एक पहाड़ी ते है, जिवें ना कोई कमल का फुल हुंदा गोल जी पहाड़ी ते, इन्ना सुंदर शहर है नाहन। उत्थे दा राजा सी मेदनी प्रकाश, वो मेदनी प्रकाश नूं एक दुख सी, उहदे नाल एक राजा जंग करदा हुंदा, उहनूं तंग करदा। वो मेदनी प्रकाश कहिंदा भैया राजे गुरु नाल लड़ाई करनगे, जे मैं गुरु नूं बेनती करके तां मेरी रियासत विच लियावां, कुछ तां गुरु दी पावर कुछ मेरी पावर, फिर मैं हारा ना किसे तों। ओह मेदनी प्रकाश आनंदपुर आ गया, उहने हथ बन के बेनती कीती संगतां नूं ते गुरु जी नूं, भई मैं तुहाडे नाल पहाड़ी राजे करनगे लड़ाई, तुहानूं करनगे तंग, मैं भी तंग हाँ, तुसीं जे कृपा करके आनंदपुर छड के नाहण मेरी रियासत विच आओ, मैं तुहाडा किला पावां, तुहाडा मैं सेवक बन के रहां, ते तुसीं इह कृपा करो। सारी संगत जाणदी सी भई हाँ इह गड़बड़ होऊगी। एक मैं बेनती थोड़ी जी करूं, जिहड़े गुरमुख पछाड़े खड़े ने उहनां दे पिछे संगत बैठी है, ਉਹਨਾਂ ਨੂੰ ਇਹ ਹੁੰਦਾ ਵੀ ਆਪਾਂ ਦਰਸ਼ਨ ਕਰੀਏ ਤੇ ਅਸੀਂ ਚਾਹੁੰਦੇ ਹਾਂ ਉਹਦੇ ਦਰਸ਼ਨ ਕਰਨੇ, ਤੇ ਬਟਾਲੇ ਜੇ ਖੜਨਾ ਜਾਂ ਨਹੀਂ ਮਨਾ ਸਕਦਾ ਨਹੀਂ ਹੁੰਦਾ ਉਹ ਰਾਜਾ ਨੂੰ ਮੰਨਣ। ਤੇ ਹੁਣ ਅਰਜੀ ਹੈ ਇੱਥੋਂ ਵਿਚਾਰ ਥੋੜੇ ਜਿਹੇ ਮਹਿੰਗੇ ਆਉਣਗੇ। ਉਹਨਾਂ ਰਾਜਿਆਂ ਨੇ ਰਾਜਾ ਮੇਦਨੀ ਪ੍ਰਕਾਸ਼ ਨੇ ਗੁਰੂ ਨੂੰ ਬੇਨਤੀ ਕੀਤੀ ਤੇ ਸਾਰੀ ਸੰਗਤ ਮੰਨ ਗਈ, ਨਾਹਣ ਚਲੇ ਗਏ ਦਸਵੇਂ ਪਾਤਸ਼ਾਹ ਲਓ ਲਸ਼ਕਰ ਸਾਰਾ, ਤੇ ਇੱਥੇ ਥੋੜੇ ਜਿਹੇ ਸੇਵਕ ਛੱਡ ਤੇ ਆਨੰਦਪੁਰ ਅੰਦਰ। ਨਾਹਣ ਜਾ ਕੇ ਨਾਹਣ ਦੇ ਰਾਜੇ ਨੂੰ ਕਹਿੰਦੇ ਗੁਰੂ ਵੀ ਕਿੱਥੇ ਕਿਲਾ ਪਾਵੇਂਗਾ, ਉਹ ਕਹਿੰਦਾ ਜੀ ਤੁਸੀਂ ਪਸੰਦ ਕਰੋ ਧਰਤੀ, ਜਿੱਥੇ ਕਹੋ ਮੈਂ ਤੁਹਾਡਾ ਕਿਲਾ ਉੱਥੇ ਪਾ ਦੂੰ। ਆ ਜਿਹੜਾ ਪੌਂਟਾ ਸਾਹਿਬ ਹੈ, ਹੁਣ ਤੁਸੀਂ ਬਹੁਤਿਆਂ ਨੇ ਦਰਸ਼ਨ ਕੀਤੇ ਹੋਣੇ ਜਮਨਾ ਦਰਿਆ ਦੇ ਕਿਨਾਰੇ ਤੇ, ਉੱਥੇ ਗੁਰੂ ਜੀ ਕਹਿੰਦੇ ਇੱਥੇ ਕਿਲਾ ਪਾ ਦੇ। ਕਿਲਾ ਪੈਣ ਲੱਗ ਪਿਆ, ਹਜ਼ਾਰਾਂ ਸੰਗਤਾਂ ਗੁਰੂ ਦੀਆਂ। ਹੁਣ ਜਦੋਂ ਉਹ ਕਿਲੇ ਦੀ ਜਿਹੜੀ ਤਿਆਰੀ ਕੀਤੀ ਉਸ ਧਰਤੀ ਦੇ ਉੱਤੇ, ਜੇ ਤੁਸੀਂ ਜਾ ਕੇ ਦੇਖੋ ਪੌਂਟਾ ਸਾਹਿਬ ਦੀ ਰਚਨਾ ਇੰਨੀ ਮਿੱਠੀ ਤੇ ਪਿਆਰੀ ਹੈ, ਜੇ ਉੱਪਰ ਨੂੰ ਝਾਕੋ ਪਹਾੜ ਵੱਲ ਤਾਂ ਦੇਹਰਾਦੂਨ ਦੇ ਪਹਾੜ ਨੇ, ਅਗਲੇ ਪਾਸੇ ਰਿਸ਼ੀਕੇਸ਼ ਦੇ ਪਹਾੜ ਨੇ, ਇੱਧਰ ਹਿਮਾਲੇ ਦੀਆਂ ਚੋਟੀਆਂ ਨੇ। ਤੇ ਉਹ ਧਰਤੀ ਜਦ ਗੁਰੂ ਜੀ ਨੇ ਪੌਂਟਾ ਸਾਹਿਬ ਦੀ ਰਚਨਾ ਰਚੀ, ਆਪੋ ਕਵਿਤਾ ਸੁਣੋ, ਰਾਜੇ ਤਾਂ ਮੱਚ ਗਏ। ਰਾਜੇ ਕਹਿੰਦੇ ਉਹ ਉੱਜੜ ਕੇ ਵੱਗ ਗਿਆ, ਇੱਥੋਂ ਆਪਾਂ ਨੇ ਜੰਗ ਕਰਨਾ ਸੀ, ਹੁਣ ਉਹਦੀ ਤਾਕਤ ਡਬਲ ਹੋ ਗਈ। ਇੱਕ ਤਾਂ ਹੋ ਗਿਆ ਮੇਦਨੀ ਪ੍ਰਕਾਸ਼ ਉਹਦੇ ਨਾਲ, ਤੇ ਦੂਜੇ ਤਾਕਤ ਗੁਰੂ ਦੀ, ਇੱਕ ਦੂਰ ਚਲਾ ਗਿਆ। ਆਪਾਂ ਹੁਣ ਉਹਨੂੰ ਉਜਾੜੀਏ ਕਿੱਦਾਂ, ਰਾਜੇ ਤਾਂ ਮੱਚ ਰਹੇ ਨੇ ਤੇ ਗੁਰੂ ਜੀ ਉਹ ਤੇ ਪੌਂਟਾ ਸਾਹਿਬ ਦੀ ਰਚਨਾ ਰਚ ਰਹੇ ਨੇ,
आप तुसी ओ कविता सुनो बई शहनशाह ने जमुना दे कंडे ते गुरु ने एक पौंटा साहब बसाया जिवें कल्प बिरछ दा बूटा लाया उस किनारे ते आप ओ कविता सरपण करो। खड़की कटा फोन दी बन के पार्वती अमर करे ऐसा अमृत मी बरसाया जमना दे कंडे ते गुरा ने पौंटा साहब बसाया तेरे सला दे सतगुर नाहन वाले सदाए रंग चढ़िया धरती जिथे जाके चरण टकाए चुका तक अमर रहो बूटा कल्प बिरछ दा लाया जमना दे कंडे ते गुरा ने पौंटा साहब बसाया सन खंड चढ़त से एक तमाशा दिसी हरियाली गुलजार चमन बन गए जोबना शागा डाली डाली है कुरत रानी ने उसे अपना होश न लटाया जमना दे कंडे ते गुरा ने पौंटा साहब बसाया पंछी जंगलों दे हारे फिर दे पहला पौधे मार गुड़ गाँवे जंगल दे शेरानी असत गुर नोतीस नवाया जमना दे कंडे ते गुरा ने पौंटा साहब बसाया कुदरत दे कादर सी चेती अपने तेज दिखावे ताकत हो जाती ओ भी दिन दिन बदती जावे रानी जीत नगारे ने धरती का जिगर हिलाया जमना दे कंडे ने गुरा ने पौंटा साहब बसाया पीर सडोरे किस्मत तू शादी जागी सत गुर दा बन बैठाए ओनू चोट प्रेम दी लागी सीने विच शेक करे ओने तन मन भेट चढ़ाया जमना दे कंडे ते गुरा ने पौंटा साहब बसाया गल मात करे ਸੀ ਮੈਂ ਫਿਲ ਲਾਈ ਜੋ ਪੂਰੀ ਆਨੰਦਾ ਦੀ ਸਪਾਈ ਉਸ ਤੋਂ ਟੂਲ ਸਵਾਈ ਸਿਫਤ ਬਰਾਂ ਹੈ ਤਰਤੇ ਦੀ ਪਰ ਬਲ ਮਾਇਆ ਉਹ ਜਮਨਾ ਦੇ ਕੰਡੇ ਤੇ ਗੁਰਾ ਨੇ ਪੌਂਟਾ ਸਾਹਿਬ ਬਸਾਇਆ ਜਮਨਾ ਦੇ ਕੰਡੇ ਤੇ ਗੁਰਾ ਨੇ ਜਿਹੜੀ ਉੱਥੇ ਰੌਣਕ ਲੱਗੀ ਇੱਕ ਮੈਂ ਤੁਹਾਨੂੰ ਪੌਂਟਾ ਸਾਹਿਬ ਦੇ ਅਗਲੇ ਪਾਸੇ ਜਿੰਨੀ ਉਹ ਪਹਾੜਾਂ ਦੀ ਧਰਤੀ ਆਲੇ ਦੁਆਲੇ ਘੁੰਮ ਲਿਓ ਉਹੀ ਜੀ ਧਰਤੀ ਤੁਹਾਨੂੰ ਸਾਰੇ ਭਾਰਤ ਤੇ ਨੀ ਕਿਤੇ ਮਿਲੂਗੀ ਸਾਰੇ ਭਾਰਤ ਦਿੱਲੀ ਕਲਕੱਤਾ ਬੰਗਾਲ ਯਾਨੀ ਜਿੱਥੇ ਮਰਜ਼ੀ ਚਲੇ ਜਾਓ ਉਨੀ ਪਵਿੱਤਰ ਧਰਤੀ ਨਹੀਂ ਮਿਲੂਗੀ ਉਹਦੇ ਚ ਗੁਣ ਕੀ ਹੈ ਭਲਾ ਤੁਸੀਂ ਅੱਜ ਫਸਲ ਬੀਜ ਦਿਓ ਭਾਵਾਂ ਉਹਨੂੰ ਮੀਂਹ ਨਾ ਪਵੇ ਪਾਣੀ ਨਾ ਦਿਓ ਕੱਚੀ ਹੋਈ ਕਣਕ ਪੱਕੂਗੀ ਬਰਸੀਨ ਚੱਲੀ ਜਾਣਗੇ ਪਾਣੀ ਦੀ ਲੋੜ ਨਹੀਂ ਇਹ ਨੀ ਪਤਾ ਉਸ ਧਰਤੀ ਚ ਕਲਗੀ ਵਾਲੇ ਪਾਤਸ਼ਾਹ ਨੇ ਕੀ ਚੀਜ਼ ਪੈਦਾ ਕੀਤੀ ਹੈ ਇੰਨੀ ਸੁੰਦਰ ਧਰਤੀ ਸੰਸਾਰ ਚ ਮੇਰਾ ਖਿਆਲ ਹੈ ਮੈਂ ਇੰਚ ਇੰਚ ਧਰਤੀ ਦੀ ਬੰਬਾ ਕਲਕੱਤਾ ਆਸਾਮ ਬੰਗਾਲ ਸਾਰੇ ਘੁੰਮ ਕੇ ਦੇਖੀ ਹੈ ਪਰ ਓਨੀ ਸ਼ੁੱਧ ਧਰਤੀ ਕਿਤੇ ਨਹੀਂ ਮਿਲਦੀ ਸੰਸਾਰ ਤੇ
ਜਦ ਜਾਓਗੇ ਕਿਤੇ ਸੋਚ ਵਿਚਾਰ ਲਿਓ। ਇਧਰੋਂ ਰਾਜਿਆਂ ਦੀ ਅੱਗ ਭੜਕੀ, ਰਾਜੇ ਕਹਿੰਦੇ ਵੀ ਹੁਣ ਉਜਾੜੋ ਕਿਵੇਂ ਕਰੋ। ਇੱਕ ਬਣ ਗਿਆ ਬਹਾਨਾ, ਪਰ ਉੱਥੇ ਗੁਰੂ ਜੀ 4 ਸਾਲ ਰਹੇ, 13 ਸਾਲ ਦੀ ਉਮਰ ਚ ਗਏ ਸੀ, ਗੁਰੂ ਜੀ ਹੋ ਗਏ 17 ਸਾਲ ਦੇ, ਫੌਜਾਂ ਦੀ ਤਾਕਤ ਵੀ ਵੱਧ ਗਈ। ਇੱਕ ਜਿਹੜਾ ਸੰਧੌਰੇ ਦਾ ਪੀਰ ਸੀ ਬੁੱਧੂ ਸ਼ਾਹ, ਸੰਧੌਰਾ ਗੋਪਾਲ ਮੋਚਨ ਧੋਰਲੇ ਪਾਸੇ ਹੈ 10 ਕੁ ਮੀਲ, ਉੱਥੇ ਦਾ ਪੀਰ ਬੁੱਧੂ ਸ਼ਾਹ ਸੀ। ਉਹਦੀ ਧਰਮ ਪਤਨੀ ਸੀ ਨਸੀਰਾ, ਉਹ ਨਸੀਰਾ ਕਹਿੰਦੀ ਬੁੱਧੂ ਸ਼ਾਹ ਆ ਪਟਨਾ ਸਾਹਿਬ ਵਸਾਇਆ ਗੁਰੂ ਨਾਨਕ ਦੀ 10ਵੀਂ ਜੋਤ ਨੇ, ਉਹ ਤਾਂ ਅੱਲਾ ਦਾ ਰੂਪ ਹੈ, ਚੱਲ ਆਪਾਂ ਦਰਸ਼ਨ ਕਰੀਏ। ਬੁੱਧੂ ਸ਼ਾਹ ਕਹਿੰਦਾ ਚੱਲ। ਜਦ ਦੋਵੇਂ ਗਏ, ਬੁੱਧੂ ਸ਼ਾਹ ਨੇ ਦੂਰੋਂ ਦੇਖਿਆ, ਦਾੜੀ ਮੁੱਛ ਹੈ ਨਾ ਮਹਾਰਾਜ 17 ਸਾਲ ਦੇ। ਉਹ ਬੁੱਧੂ ਸ਼ਾਹ ਕਹਿੰਦਾ ਜਿਵੇਂ ਦੀ ਚਰਨੀ ਡਿੱਗਿਆ ਜਾ ਕੇ ਜਵਾਕ ਜੇ ਦੇ, ਦਾੜੀ ਮੁੱਛ ਹੈ ਨੀ, ਜੋਬਨ ਤਾਂ ਹੈ ਪਰ ਮੈਨੂੰ ਸ਼ਰਮ ਆਊਗੀ, ਮੇਰਾ ਤਾਂ 1000 ਚੇਲਾ। ਪੀਰ ਸੀ ਬੁੱਧੂ ਸ਼ਾਹ, ਉਹਦੇ ਦੁਨੀਆਂ ਚੇਲੇ ਸੀ, ਵੀ ਮੈਂ ਇਹਨੂੰ ਮੱਥਾ ਟੇਕਦਾ ਮੈਨੂੰ ਸ਼ਰਮ ਆਊ। ਖੜ ਗਿਆ, ਗੁਰੂ ਜੀ ਦੀ ਨਜ਼ਰ ਪੈ ਗਿਆ। ਉਹ ਨਸੀਰਾ ਨੂੰ ਕਹਿੰਦਾ ਮੈਂ ਨੀ ਇਹਦੇ ਪੈਰੀ ਪੈਂਦਾ, ਪਤਨੀ ਨੂੰ ਕਹਿੰਦਾ। ਪਤਨੀ ਕਹਿੰਦੀ ਮੌਕਾ ਹੈ ਬਾਕੀ ਚੱਲ, ਉਹ ਤਾਂ ਨਾਜੀ ਨੀ ਕਰਦਾ। ਗੁਰੂ ਜੀ ਨੇ ਆਵਾਜ਼ ਦਿੱਤਾ, ਕਹਿੰਦੇ ਬੁੱਧੂ ਸ਼ਾਹ ਗੱਲ ਤਾਂ ਤੇਰੀ ਠੀਕ ਹੈ, ਜਿਹੜੇ ਬੰਦੇ ਨੂੰ ਲੋਕ ਮੱਥਾ ਟੇਕਦੇ ਹੋਣ ਉਹ ਹੋਰ ਕਿਸੇ ਨੂੰ ਮੱਥਾ ਟੇਕਣਾ ਔਖਾ ਹੈ, ਉਹਨੂੰ ਤੈਨੂੰ ਤਾਂ ਲੋਕ ਮੱਥਾ ਟੇਕਦੇ ਨੇ, ਤੂੰ ਸਾਨੂੰ ਮੱਥਾ ਟੇਕਣ ਤੋਂ ਸ਼ਰਮ ਮੰਨਦਾ, ਪਰ ਤੇਰਾ ਸੱਚਖੰਡ ਦਾ ਕਾਗਜ਼ ਮੇਰੇ ਕੋਲ ਹੈ ਬੁੱਧੂ ਸ਼ਾਹ। ਜਦ ਕਾਗਜ਼ੇ ਚ ਮਾਰਿਆ ਨਾ ਤੀਰ ਪਿਆਰ ਦਾ, ਪਤਾ ਨਾਗ ਵਾਂਗੂ ਆਇਆ ਮੇਲ ਦਾ ਚਰਨਾ ਤੇ ਡਿੱਗ ਪਿਆ। ਮਹਾਰਾਜ ਮੈਂ ਤੁਹਾਡਾ ਪੱਕਾ ਵਾਅਦਾ ਕਰ ਲਿਆ। ਉਸੇ ਨੇ ਫਿਰ 500 ਪਠਾਨ ਭਰਤੀ ਕਰਾਇਆ ਸੀ ਫੌਜ ਵਿੱਚ, 2700 ਤਾਂ ਫੌਜੀ 10ਵੇਂ ਪਾਤਸ਼ਾਹ ਦਾ ਸੀ, 2700 ਔਰ 500 ਪਠਾਨ ਉਹਨੇ ਭਰਤੀ ਕਰਾਇਆ ਬੁੱਧੂ ਸ਼ਾਹ ਨੇ। ਬੁੱਧੂ ਸ਼ਾਹ ਕਹਿੰਦਾ ਲੜਾਈ ਕਰਨਗੇ ਰਾਜੀ ਆਪਣੇ ਨਾਲ, ਇਹ ਜਿਹੜੇ ਪਠਾਨ ਲੋਕ ਨੇ ਇਹ ਨਿਮਕ ਹਲਾਲ ਹੁੰਦੇ ਨੇ, ਧੋਖਾ ਨਹੀਂ ਕਰਦੇ, ਇੱਕ ਨੂੰ ਲੜਨ ਦਾ ਢੰਗ ਹੈ, ਤੇ ਉੱਧਰ ਤਾਂ ਇਹ ਕਾਇਮ ਹੋ ਗਈ ਪਾਵਰ। ਇਧਰੋਂ ਲੜਾਈ ਦਾ ਟਾਈਮ ਵੀ ਆ ਗਿਆ ਜੰਗ ਦਾ, ਉਹ ਕਿਵੇਂ ਆਇਆ? ਜਿਹੜਾ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਸੀ ਨਾ, ਆ ਰਾਜਾ ਭੀਮ ਚੰਦ ਕਹਿਲੂਰ ਦਾ, ਜਿਹਨੇ 5 ਚੀਜ਼ਾਂ ਮੰਗੀਆਂ ਸੀ ਗੁਰੂ ਨੇ ਜਵਾਬ ਦੇ ਕੇ ਮੋੜਤਾ, ਉਹਦੇ ਮੁੰਡੇ ਨੂੰ ਸਾਕ ਹੋਇਆ ਸੀ ਪੌਂਟਾ ਸਾਹਿਬ ਤੋਂ 50 ਮੀਲ ਗਾਹਾਂ ਪਹਾੜਾਂ ਚ, ਗੜਵਾਲ ਸ਼ਹਿਰ ਹੈ ਪੌਂਟਾ ਸਾਹਿਬ ਤੋਂ ਅੱਗੇ, ਉੱਥੇ ਦਾ ਰਾਜਾ ਸੀ ਮੇਘਨੀ ਪ੍ਰਕਾਸ਼। ਉਹਨੇ ਰਿਸ਼ਤਾ ਕੀਤਾ ਸੀ ਆ ਭੀਮ ਚੰਦ ਦੇ ਪੁੱਤਰ ਅਜਮੇਰ ਚੰਦ ਨੂੰ, ਉਹਨੇ ਦੇਤਾ ਵਿਆਹ ਫਤਿਹ ਚੰਦ ਗੜਬਾਲੀਏ ਨੇ, ਕਹਿੰਦਾ ਵੀ ਮੇਰੀ ਲੜਕੀ ਵਿਆਹ ਕੇ ਲੈ ਜੋ। ਇਹ ਰਾਜੇ ਕਹਿੰਦੇ ਨੇ ਵੀ ਬਣ ਗਈ ਗੱਲ, ਰਸਤੇ ਪੌਂਟਾ ਸਾਹਿਬ ਦੇ ਨਾਲ ਲਗਮਾ, ਉਹ ਜਿੱਥੇ ਨੂੰ ਆਪਾਂ ਜਾਣਾ ਗੜਬਾਲ ਨੂੰ, ਪੌਂਟਾ ਸਾਹਿਬ ਦੇ ਨਾਲ ਲਗਮਾ ਰਸਤੇ। ਉਹ ਰਾਜੇ ਕਹਿੰਦੇ ਜਾਂਦੇ ਤਾਂ ਆਪਾਂ ਲੰਘ ਜਾਂਦੇ, ਵਿਆਹ ਕਰਕੇ ਮੁੰਡਾ ਤੇ ਲੜਕਾ ਤੇ ਲੜਕੀ ਤਾਂ ਭੇਜ ਜਾਂਦੇ, 8 ਰਾਜੇ ਆਪਾਂ ਫੌਜਾਂ ਚਾੜ ਲਓ, ਮੁੜਦੇ ਹੋਏ ਪੌਂਟਾ ਸਾਹਿਬ ਉਜਾੜਾਂਗੇ, ਪੌਂਟਾ ਉਜਾੜ ਕੇ ਫਿਰ ਆਨੰਦਪੁਰ ਬਰਬਾਦ ਕਰਾਂਗੇ। ਇਹ ਉਹਨਾਂ ਨੇ ਪੱਕੀ ਮੱਥ ਲਈ, ਬਰਾਤ ਚੜ ਚੱਲੀ। ਜਦੋਂ ਸਾਰੀ ਬਰਾਤ ਨਹਿਰ ਤੋਂ ਅੱਗੇ ਲੰਘੀ, ਨਹਿਰ ਦੇ ਅਗਲੇ ਪਾਸੇ ਇੱਕ ਮੈਦਾਨ ਹੈ, ਜਾਣੀ ਪੌਂਟਾ ਸਾਹਿਬ ਤੋਂ 8 ਮੀਲ ਪਿੱਛੇ, ਮੈਂ ਉਹਦੇ ਦਰਸ਼ਨ ਵੀ ਕੀਤੇ ਨੇ, ਉੱਥੇ ਗਰਾਊਂਡ ਖੁੱਲ੍ਹਾ, ਪਹਾੜੀ ਹੈ ਤਾਂ ਪਹਾੜੀ ਪਰ ਉਹ ਬਹਿਕ ਜ਼ਮੀਨ ਹੈ, ਉੱਥੇ ਜੇ ਚਲੀ ਗਈ ਬਰਾਤ। ਉਹ ਬਰਾਤੀ ਜਦ ਜਾਂਦੇ ਸੀ, ਜਿਹੜਾ ਰਾਜਾ ਹਰੀਚੰਦ ਸੀ ਉਹਨਾਂ ਚ ਮੁਖੀ, ਉਹ ਸੀ ਹੁਸ਼ਿਆਰ ਵਾਲਾ। ਉਹ ਹਰੀਚੰਦ ਕਹਿੰਦਾ ਵੀ ਰਾਜਿਓ ਐਂ ਜਾਂਦੇ ਹੋ ਤੁਰੇ, ਪਰ ਐਂ ਦੱਸੋ 10ਵੇਂ ਗੁਰੂ ਕੋਲ ਬਹੁਤ ਫੌਜ ਹੈ, ਜੇ ਆਪਾਂ ਲੰਘਣੇ ਨਾ ਦਿੱਤੇ ਉਹਨੇ, ਪਤਾ ਉਹਨੂੰ ਵੀ ਹੈ ਘੱਟ ਹੋ ਨਹੀਂ ਹੈ, ਜੇ ਜਾਂਦਿਆਂ ਨਾਲੇ ਜੰਗ ਲਾ ਲਿਆ ਆਪਾਂ ਨਾ ਲੰਘਣ ਦਿੱਤੇ ਤੇ ਵਿਆਹ ਖਰਾਬ ਹੋ ਜੂ ਆਪਣਾ। ਜਿਹੜਾ ਰਸਤਾ ਸੀ ਉਦੋਂ ਉਹ ਪੌਂਟਾ ਸਾਹਿਬ ਦੇ ਨਾਲ ਲਗਮਾ ਜਾ ਕੇ 17 ਮੀਲ ਗਾਹਾਂ, ਉਹਨੂੰ ਕਹਿੰਦੇ ਸੀ ਰਾਜਘਾਟ, ਜਿੱਥੇ ਭੰਗਾਣੀ ਦਾ ਯੁੱਧ ਹੋਇਆ,
ਰਾਜਘਾਟ ਉਦੋਂ ਦਰਿਆਵਾਂ ਤੋਂ ਉਹਦੀ ਪੁਲ ਨਹੀਂ ਹੁੰਦੇ ਸੀ, ਨਾ ਉਦੋਂ ਸੀਮੈਂਟ ਹੁੰਦੇ, ਨਾ ਉਦੋਂ ਇਹੋ ਜਿਹਾ ਸਾਧਨ ਹੁੰਦਾ। ਉਹ ਤਾਂ ਪਹਾੜੀਆਂ ਦੇ ਪੱਥਰ ਧਰ ਕੇ ਥੋੜੇ ਥੋੜੇ ਵੀ ਵਿੱਚ ਦੀ ਪਾਣੀ ਵੀ ਜਾਈ ਜਾ ਵੀ ਉੱਤੋਂ ਦੀ ਬੰਦੇ ਵੀ ਲੰਘੇ ਜਾਣ ਲੰਘੀ ਜਾਣ। ਇਹ ਰਾਜਘਾਟ ਬਣਾਇਆ ਹੋਇਆ ਸੀ ਇੱਕ, ਉੱਥੋਂ ਦੀ ਜਾਣਾ ਸੀ। ਉਹ ਰਾਜੇ ਕਹਿੰਦੇ ਜਾਵਾਂਗੇ ਰਾਜਘਾਟ ਤੋਂ ਦੀ ਪੌਂਟਾ ਸਾਹਿਬ ਦੇ ਨੇੜਿਓਂ ਦੀ, ਜੇ ਲੰਘਣੇ ਨਾ ਦਿੱਤੇ ਗੁਰੂ ਨੇ ਪਹਿਲਾਂ ਗੁਰੂ ਨੂੰ ਪੁੱਛੋ। ਭੇਜਦੇ ਚਾਰ ਬੰਦੇ, ਚਤਰਦਾਸ, ਵਜ਼ੀਰ, ਕੁਛ ਹੋਰ ਗੁਰੂ ਜੀ ਕੋਲ। ਮਹਾਰਾਜ ਇੱਕ ਬੇਨਤੀ ਹੈ, ਮਹਾਰਾਜ ਦੇ ਦੱਸੋ ਭਾਈ। ਕਹਿੰਦੇ ਜੀ ਤੁਹਾਡੇ ਗੁਆਂਢੀ ਰਾਜੇ ਦੀ ਭੀਮ ਚੰਦ ਦੇ ਪੁੱਤਰ ਦੀ ਬਰਾਤ ਆ ਰਹੀ ਹੈ ਅਜਮੇਰ ਚੰਦ ਦੀ, ਅਸੀਂ ਜਾਣਾ ਗੜਬਾਲ, ਤੁਹਾਨੂੰ ਹੀ ਬੇਨਤੀ ਕਰਦੇ ਹਾਂ ਵੀ ਇੱਥੋਂ ਨਹੀਂ ਲੰਘਣਾ, ਰਸਤਾ ਇਹੀ ਹੈ, ਤੁਹਾਨੂੰ ਇੱਕ ਰਾਜ ਤਾਂ ਨਹੀਂ ਕੋਈ, ਲੰਘ ਜਾਈਏ। ਗੁਰੂ ਜੀ ਨੇ ਖਿੜ ਖਿੜ ਕੇ ਹੱਸੇ, ਕਹਿੰਦੇ ਵਾਹ ਹੋਏ ਰਾਜੇ, ਸਮਝਦੇ ਹੋ ਨਾ ਮੈਨੂੰ, ਬੁੱਧੂ ਹੋਏ ਪਾਗਲੇ ਸਮਝਦੇ ਹੋ, ਪਰ ਤੁਸੀਂ ਅੱਠ ਰਾਜੇ ਫੌਜਾਂ ਚਾੜੀ ਆਉਂਦੇ ਹੋ, ਇਰਾਦਾ ਤੁਹਾਡਾ ਹੈ ਵੀ ਜਾਂਦੇ ਲੰਘ ਜਾਂਦੇ ਮੁੜਦੇ ਕਰਾਂਗੇ ਜੰਗ। ਗੁਰੂ ਜੀ ਕਹਿੰਦੇ ਤੁਸੀਂ ਤਾਂ ਜੋ ਲੰਘ ਜੀਏ, ਇੱਕ ਕਦਮ ਨਹੀਂ ਅੱਗੇ ਧਰਨ ਦੇ ਕਦਮ, ਸੋਚ ਕੇ ਧਰਿਓ ਕਦਮ। ਮਹਾਰਾਜ ਕਹਿੰਦੇ ਓਏ ਰਾਜਿਓ, ਤੁਹਾਨੂੰ ਇਹ ਨਹੀਂ ਪਤਾ ਇੱਥੇ ਬਣ ਕੀ ਰਿਹਾ, ਇੱਥੇ ਤਾਂ ਅਗਨੀ ਦੇ ਭਾਂਬਰ ਮੱਚਦੇ ਨੇ, ਖਾਲਸੇ ਦੇ ਗੰਗਾ ਯੁੱਧਾਂ ਦੇ ਭਾਵਾਂ ਅੰਮ੍ਰਿਤ ਛਕਿਆ ਨਹੀਂ ਸੀ। ਮਹਾਰਾਜ ਕਹਿੰਦੇ ਇੱਕ ਕਦਮ ਨਹੀਂ ਧਰਨ ਦੇਵਾਂਗੇ, ਕਦਮ ਧਰਿਓ ਸੋਚ ਕੇ, ਦੇਵਾਂਗੇ ਭੰਨ ਬਥਾੜ ਚੰਡੀਗੜ੍ਹ ਦੇ ਵਿੱਚ ਮੈਦਾਨ ਦੇ, ਜਿਹੜੀ ਕਰਦੀ ਖਤਮ ਪਲਾੜ, ਜਿਹਨੇ ਦਸ ਸਿਰ ਵੱਡੇ ਰੌਣ ਦੇ, ਲੰਕਾ ਸੋਨੇ ਦੀ ਦਿੱਤੀ ਸਾੜ। ਕਲਗੀ ਵਾਲੇ ਪਾਤਸ਼ਾਹ ਜਵਾਬ ਦਿੰਦੇ ਨੇ ਰਾਜਿਆਂ ਨੂੰ, ਅਰੇ ਨਹੀਂ ਲੰਘਣ ਦੇਣਾ, ਆਓ ਮੈਦਾਨ ਚ ਨਿਤਰੋ ਜਿਹੜਾ ਭਲਾ ਸਤਿਗੁਰੂ, ਇਹੋ ਕਹਿੰਦੇ ਨੇ। ਹੋਈ ਅੱਗੋਂ ਬੋਲੇ ਸੋਟੀ ਪਾਤਸ਼ਾਹ, ਆ ਗਈ ਸੱਤ ਰਾਜਾਂ ਦੀ ਪਹਾੜ, ਕਹਿੰਦੇ ਕਰਕੇ ਬਹਾਨਾ ਜੰਨ ਦਾ, ਤੁਸੀਂ ਲਿਆਏ ਸੋਚਾ ਚਾਹੜੇ, ਆ ਗਏ ਦਿਲੋਂ ਦਲੀਲਾਂ ਧਾਰ ਕੇ ਧਾਰ ਕੇ, ਦਿਲੋਂ ਦਲੀਲਾਂ ਧਾਰ ਕੇ ਦੇਣਾ ਪੌਂਟਾ ਸਾਹਿਬ ਅਜਾੜੇ, ਆ ਮੇਰੇ ਜੋਦੇ ਦੁੱਲੇ ਸੂਰਮੇ ਰਹੇ ਸ਼ੇਰਾਂ ਵਾਂਗ ਗਰਾੜ, ਤੁਹਾਡਾ ਬਿਲਕੁਲ ਰਸਤਾ ਬੰਦ ਹੈ, ਅਸੀਂ ਲਿਆ ਕੰਢੇ ਤੇ ਹਾਰ, ਅੱਗੇ ਕਦਮ ਰੱਖਿਓ ਸੋਚ ਕੇ ਸਮਝ ਕੇ, ਕਦਮ ਰੱਖਿਓ ਸੋਚ ਕੇ ਤੁਹਾਡਾ ਦੇਵਾਂਗੇ ਪੰਨ ਬਥਾਰ। ਓ ਰਾਜਾ ਭੀਮ ਪੂਤਲਾ ਪਾਪ ਦਾ ਪਾਪ ਦਾ, ਭੀਮ ਪੂਤਲਾ ਪਾਪ ਦਾ, ਅਸੀਂ ਲਈਆਂ ਰਲ ਜਾ ਤਾੜ, ਮੰਗੇ ਪੰਜ ਸਗਤਾਂ ਕੀਮਤੀ, ਬਹਿ ਗਿਆ ਸਾਡੇ ਨਾਲ ਵਗਾੜ, ਹੋਏ ਪਸ਼ਮੀਨੇ ਦੀ ਚਾਨਣੀ ਚਾਨਣੀ, ਪਸ਼ਮੀਨੇ ਦੀ ਚਾਨਣੀ ਰੱਜ ਗਈ ਹੈ ਨਾੜੇ ਨਾੜੇ, ਮੱਥਕ ਮੱਥਾ ਲੈਣ ਲੈਣੇ, ਮੱਥਕ ਮੱਥਾ ਲੈਣ ਧਰ ਦਿਆਂਗੇ ਬਚਾਲੋ ਪਹਾੜ, ਗੱਦੀ ਸਤਿਗੁਰ ਨਾਨਕ ਦੇਵਰੀ ਜਿੱਥੇ ਪਿੰਗਲੇ ਚੜਨ ਪਹਾੜ, ਉਹ ਕਰੋ ਚਾਦ ਚਮੰਨਾ ਚੰਗ ਨੂੰ ਜੁੱਦ ਨੂੰ, ਚਾਦ ਚਮੰਨਾ ਚੰਗ ਨੂੰ ਉਹ ਕਦੇ ਦੇਣਗੇ ਉਵਾਹੀ ਚਾਰ, ਚੰਗੀ ਚਾਹੁੰਦੇ ਵਾਪਸ ਦੌੜ ਜੇ ਦੌੜ ਜੇ, ਚਾਹੁੰਦੇ ਤਾਂ ਵਾਪਸ ਦੌੜ ਜੇ, ਨਹੀਂ ਤਾਂ ਰੋਟ ਦਿਆਂਗੇ ਰਹਾੜੇ, ਚੰਡੀਗੜ੍ਹ ਜੇ ਵਿੱਚ ਮਕਾਨ ਦੇ ਜਿਹੜੀ ਕਰਦੀ ਖਤਮ ਪਲਾੜੇ, ਜਿਨੇ ਦਸ ਸਿਰ ਵੱਡੇ ਰੌਣ ਦੇ ਰੌਣ ਦੇ, ਦਸ ਸਿਰ ਵੱਡੇ ਰੌਣ ਦੇ, ਲੰਕਾ ਸੋਨੇ ਦੀ ਦਿੱਤੀ ਸੀ ਸਾੜੇ, ਮੇਰੇ ਅੰਗ ਸੰਗ ਨਾਮੇ ਸਤਿਗੁਰੂ ਪਾਤਸ਼ਾਹ, ਅੰਗ ਸੰਗ ਨਾਮੇ
सतगुरु ओ चंद जो दिल्ली बिच चाहण मैं राखा हिंद बैन कर गए जो धर्म दी बार ओ मैं हमी कहू गरीब दा ओ खुदा हमी कहू गरीब दा ओ तेरी पावर शाही सार सुने पर बत पाप दे हो पाप दे सिरे पर बत पाप दे मैं तने जड़ो अखाड़े ओ मैनो राजे बालक समझ दे हो तेरे पैरा हेठ लताड़े शाम जस गाने अरे बारा लिखो बरा मैनू राजे बालक समझ दे मैं देव पैरा हेठ लताड़ राजे एक इंच कहानी बदल देवे बी साडे सिरजी साहब जी ने धन्नवाद जिया नू गुरु ने दिता जवाब राजे कहने आए करो गुरु नू करो बेनती भी ब्यांदर लड़का पांच सत सियाने बंदे ये नंग जान लो दोबारे फेर गए गुरु को ले कलगी बड़े पातशाह को ले छत्रदास वजीर ते कुछ होर वो कहने महाराज एक बेनती है गुरु जी अरे दसो और जी ब्यांदर लड़का से पांच दस सियाने बंदे ये नंग जान लो गुरु जी कहते ठीक है कोई डर नहीं लंघ जो मैं भी बंदे लंघ जो राजा नहीं एक जान बंदे फौज का बंदा नहीं एक लंघन बंदे अरे जी ठीक है उन्होंने फिर ब्यांदर लड़का से कुछ बंदे तो भेजे पौटा साहब तो कह गरबाल भाई ब्याह ना खराब हो जी रास्ता उदो है नहीं सी यमुना तो जी वो राजे मुड़ के थल्यों की जगाधरी नू आए जगाधरी तो सहारनपुर के रस्ते च एक घाट हुंदा उथों दी लंघे सहारनपुर गए रुड़की गए हरिद्वार गए ऋषिकेश गए ऋषिकेश तो 25 मील गढ़वाल अंदर नू है तीजे दिन राजिया की बरात पहुंची तीजे दिन उदों पर बरातां चार चार दिन रहिंदियां हुंदियां चार दिन तुसीं सच मन्नो चार दिन मैं भी रहा बरातां विच उदो लोगों च बड़ियाई सत्या बहुत होंगी चार दिन जेडे पिंड च बरात रह गई हर कोई नुकसान ना हो कि वधिया गल होगी अजकल हम बरात जाती है साड़ी बस जाती है मगरों शराब पहला चल पैंदी है अजे आनंद होए नहीं होंगे पहली झूठे खांदे आउंदे होंगे ने फरासे नंदा ते जाने ला लै थोड़ी जी अख करदी रहू लै यानी जंग कर जाने पहली पी लेंगे गह मतल ग्रंथी बैठा होंगे बाजे से वो कहते हम घर साजन आए जी हम घर साजन आए भाई तू कहे हम घर भूत ने आए प्रेत आए अग लाने ना सच रजे खड़े मैं कह भी जी हूं किसी पिंड ना चार दिन चल रहे जे चार दिन अद्धी मर जे उ अद्धी मुड़ के आ सकती है सारी नहीं जी आ सकती बरात आ युग आ गया चलो मैं तो गल दसी है भी बरात चार दिन रही होंगी ये तीजे दिन पहुंचे खट का विहार होन लग गया कलगी वाले गुरु का सेवक सी धी वाला फतेह चंद इन्होंने 1,25,000 का तमोल यानी चढ़ावा वो लड़की न 1,25,000 का समान कर लिया जब पांच बंदे गुरु दे गए दरौली वाला आनंद चंद ते होर सिंह सेवादार वो राजे से लिया था गुरु दे बंदे बैठे ने राजे कहते धी वाले नू आ गुरु दे बंदे बैठे ने वो फतेह शाह कहते फिर गुरु तो बई मैं भी सेवादार हाँ वह तो राजे कहते साडा तो बैरी तू वह सेवादार असि तेरी धी नहीं ले जाते राजा कंब गया वो कहते एक शर्त है साड़ी राजे आ दे बेटा तू साडे असि 8 राजे युद्ध करांगे
ਨੌਵਾਂ ਤੂੰ ਮੋਢੀ ਹੋ ਸਾਡੇ ਚ ਯੁੱਧ ਦਾ, ਨੌਵੇਂ ਰਾਜੇ ਉਜਾੜਾਂਗੇ ਪਾਉਂਟਾ ਸਾਹਿਬ, ਤਾਂ ਤਾਂ ਅਸੀਂ ਤੇਰੀ ਧੀ ਲਿਜਾਵਾਂਗੇ, ਨਹੀਂ ਨਹੀਂ ਲਿਜਾਂਦੇ। ਉਹ ਕੱਚਾ ਰਿਹਾ, ਡਰ ਗਿਆ, ਕਹਿੰਦਾ ਚੱਲ ਕੋਈ ਨੀ, ਜੇ ਤੁਹਾਡਾ ਬੈਰੀ ਹੈ ਫਿਰ ਮੇਰਾ ਵੀ ਬੈਰੀ ਹੈ, ਆਪਾਂ ਲੜਾਂਗੇ ਰਾਜੇ ਉਹਦੇ ਨਾਲ, ਗੁਰੂ ਨਾਲ। ਕੱਚੇ ਬੰਦੇ ਬਦਲ ਜਾਂਦੇ ਨੇ, ਪੱਕੇ ਨੀ ਬਦਲਦੇ ਹੁੰਦੇ। ਤੇ ਉਹ ਕਹਿੰਦੇ ਐ ਕਰੋ, ਆ ਜਿਹੜੇ ਗੁਰੂ ਦੇ ਬੰਦੇ ਆਏ ਨੇ ਸਮਾਨ ਲੈ ਕੇ, ਇਹ ਤਾਂ ਖੋਲੋ। ਨੰਦ ਚੰਦ ਜਾਣ ਗਿਆ ਡਰੌਲੀ ਵਾਲਾ ਵੀ ਅੱਖ ਬਦਲ ਗਈ ਇਹਨਾਂ ਦੀ। ਉਹਨੇ ਕੀਤਾ ਇਸ਼ਾਰਾ, ਸਮਾਨ ਉਹਨੇ ਇਕੱਠਾ ਕੀਤਾ, ਘੋੜਿਆਂ ਤੇ ਹੋਏ ਸਵਾਰ, ਤੇ ਪੌਂਟਾ ਸਾਹਿਬ ਨੂੰ ਘੋੜਿਆਂ ਦੀਆਂ ਵਾਂਗਾਂ ਖਿੱਚ ਲਈਆਂ। ਜੇ ਕੋਈ ਨਾਲ ਰਲੇ ਤਾਂ ਛਾਂਗ ਦੇਣ। ਗੁਰੂ ਕੋਲੇ ਪਹੁੰਚ ਕੇ ਗੁਰੂ ਨੂੰ ਕਹਿੰਦੇ ਮਹਾਰਾਜ ਜੰਗ ਦੀ ਤਿਆਰੀ ਹੋ ਰਹੀ ਹੈ। ਗੁਰੂ ਜੀ ਕਹਿੰਦੇ ਕੋਈ ਗੱਲ ਨੀ, ਹੋ ਜੇ। ਉਹਨਾਂ ਨੇ ਨਾ ਫਿਰ ਆਪਣੀ ਸੈਨਾ 500 ਪਠਾਨ ਤੇ 2700 ਬੰਦਾ ਗੁਰੂ ਦਾ, ਇਹਨਾਂ ਨੇ 3200 ਯੋਧਾ, ਫਿਰ ਜਿਹੜਾ ਭੰਗਾਣੀ ਕਹਿੰਦੇ ਨੇ, ਭੰਗਾਣੀ ਭੰਗਾਣੀ 17 ਮੀਲ ਪੌਂਟਾ ਸਾਹਿਬ ਤੋਂ ਅੱਗੇ ਹੈ ਜਮਨਾ ਦੇ ਕਿਨਾਰੇ ਤੇ, ਉੱਥੇ ਆਪਣੀ ਸੈਨਾ ਗੁਰੂ ਨੇ ਜਾ ਖੜਾਈ। ਕਹਿਣ ਲੱਗੇ ਨਾ ਉਹ ਰਾਜਿਆਂ ਨੇ ਲੜਕਾ ਲੜਕੀ ਤਾਂ ਦੂਏ ਪਾਸੇ ਦੇ ਤੌਰ ਤੇ, ਆਪ ਉੱਥੇ ਯੁੱਧ ਦੀ ਤਿਆਰੀ ਕਰ ਲਈ। ਪਤਾ ਲੱਗ ਗਿਆ ਇੱਧਰ ਗੁਰੂ ਦੀ ਫੌਜ ਹੈ, ਉੱਧਰ ਰਾਜੇ ਨੇ, ਜਮਨਾ ਦਾ ਸੰਨ ਹੈ ਵਿਚਾਲੇ, ਤੇ ਤਿਆਰੀ ਹੋ ਗਈ ਜੰਗ ਦੀ। ਰਾਜਿਆਂ ਨੇ ਇੱਕ ਹੁਸ਼ਿਆਰੀ ਕੀਤੀ। ਰਾਜੇ ਕਹਿੰਦੀ, ਕਹਿੰਦੇ ਜਿਹੜਾ ਗੁਰੂ ਕੋਲੇ 2700 ਬੰਦਾ ਹੈ, ਉਹਨਾਂ ਦੀ ਜੰਗੀ ਟ੍ਰੇਨਿੰਗ ਨਹੀਂ ਹੈ, ਉਹ ਤਾਂ ਆਮ ਬੰਦੇ ਨੇ। ਜਿਹੜੇ ਪਠਾਨ ਨੇ ਉਹ ਕਰਨਗੇ ਆਪਾਂ ਨੂੰ ਤੰਗ। ਦੇਖੋ ਰਾਜੇ ਦੀ ਸਕੀਮ। ਰਾਜੇ ਕਹਿੰਦੇ ਪਠਾਣਾਂ ਨੂੰ ਕੱਢੋ। ਕਿਵੇਂ ਕੱਢੋ? ਗੁਰੂ ਦੀ ਫੌਜ ਚੋਂ, ਫਿਰ ਨੀ ਆਪਾਂ ਹਾਰਦੇ। ਉਹਨਾਂ ਨੇ ਸ੍ਰੀ ਆਦੀ ਘੱਲੀ ਪਠਾਣਾਂ ਕੋਲੇ, ਬਈ ਪਠਾਨ ਬੱਚਿਓ, ਤੁਸੀਂ ਸਾਡੇ ਚ ਆ ਜਾਓ, ਜਿੰਨੀ ਮਾਇਆ ਮਰਜ਼ੀ ਲੈ ਲਓ। ਉਹ ਪਠਾਨ ਕਹਿੰਦੇ ਮਾਇਆ ਤਾਂ ਨੀ ਸੀ ਲੈਂਦੇ, ਗੁਰੂ ਤਾਂ ਉਜਾੜ ਦੇਣਗੇ ਆਪਾਂ ਘੰਟੇ ਚ। ਨੌ ਰਾਜਿਆਂ ਦੀ ਫੌਜ ਸੋਧੀ, 500 ਪਠਾਨ ਅਸੀਂ, ਗੁਰੂ ਕੀ ਕਰੂਗਾ? ਪਰ ਇੱਕ ਹੈ ਜਿਹੜੀ ਪੌਂਟਾ ਸਾਹਿਬ ਚ 4 ਸਾਲ ਦੀ ਮਾਇਆ ਡਿੱਗ ਰਹੀ ਹੈ, ਸੋਨਾ ਚਾਂਦੀ ਹੀਰੇ ਮੋਤੀ ਖਜ਼ਾਨਾ, ਉਹ ਪਠਾਨ ਕਹਿੰਦੀ ਉਹ ਅਸੀਂ ਲੁੱਟਾਂਗੇ, ਉੱਥੇ ਤੁਹਾਡਾ ਨਾ ਬੰਦਾ ਬੜੇ ਕੋਈ ਰਾਜਿਆਂ ਦਾ, ਉਹ ਲੁੱਟ ਸਾਨੂੰ ਦੇ ਦਿਓ, ਅਸੀਂ ਤਿਆਰ ਆ। 400 ਪਠਾਨ, ਇਹ ਗੱਲ ਹੋ ਗਈ ਪੱਕੀ। ਉਹ ਤਾਂ ਉੱਡਦੇ ਰਾਤ ਰਾਤ, 100 ਰਹਿ ਗਿਆ। 100 ਪਠਾਨ ਦਾ ਮੁਖੀ ਸੀ ਕਾਲੇ ਖਾਂ, ਉਹ ਕਹਿੰਦਾ ਮੈਂ ਤਾਂ ਨੀ ਬਦਲਦਾ, ਗੁਰੂ ਦਾ ਨਿਮਕ ਖਾਨਾ। ਤੇ ਹਿਆਤ ਖਾਂ ਸੀ 400 ਪਠਾਨ ਦਾ ਮੁਖੀ। ਹਿਆਤ ਖਾਂ ਜਾ ਵੜਿਆ ਰਾਜਿਆਂ ਚ, ਦਿਨ ਚੜਿਆ, ਸਤਿਗੁਰਾਂ ਨੂੰ ਪਤਾ ਲੱਗਿਆ ਵੀ ਪਠਾਨ ਭੱਜ ਗਏ। ਕਹਿੰਦੇ ਕੋਈ ਗੱਲ ਨੀ, ਜਿਹੜਾ 100 ਪਠਾਨ ਰਹਿੰਦਾ ਸੀ ਗੁਰੂ ਨੇ ਉਹ ਵੀ ਬੁਲਾ ਲਿਆ। ਕਹਿੰਦੇ ਵੀ ਤੁਸੀਂ ਵੀ ਚਲੇ ਜਾਓ, ਆ ਚੱਕੋ ਤਨਖਾਹ, ਬਈ ਤੁਸੀਂ ਭਾਵੇਂ ਬਦਲੇ ਨੀ ਪਰ ਤੁਹਾਡੇ ਤੇ ਸਾਨੂੰ ਹੁਣ ਭਰੋਸਾ ਨੀ ਰਿਹਾ, ਤੁਸੀਂ ਜਾਓ। 100 ਵੀ ਤੋਰਤਾ, ਜੰਗਲੀ ਰਾਜੇ ਬਣਾਤੇ ਪਏ ਨੇ ਇਧਰੋਂ ਉਧਰੋਂ, ਥੋੜੇ ਬਹੁਤੇ ਇੱਕਾ ਦੁੱਕਾ। ਇੱਕ ਮੈਂ ਹੋਰ ਬੇਨਤੀ ਕਰਾਂ, ਭੰਗਾਣੀ ਦਾ ਯੁੱਧ ਹੋਇਆ 13 ਦਿਨ, ਇੱਕ ਦਿਨ ਨੀ 13 ਦਿਨ ਜੰਗ ਹੋਇਆ। ਕਲਗੀ ਬਾਰੇ ਗੁਰੂ ਫਿਰ ਪੀਰ ਬੁੱਧੂ ਸ਼ਾਹ ਨੂੰ ਇੱਕ ਚਿੱਠੀ ਲਿਖਦੇ ਨੇ, ਕਹਿੰਦੇ ਉਹ ਬੁੱਧੂ ਸ਼ਾਹ ਤੈਅ ਕਰਾਇਆ 500 ਪਠਾਨ ਭਰਤੀ, ਉਹ ਆ ਗਿਆ ਸਾਡੇ ਚ, ਜਦ ਹੋਇਆ ਯੁੱਧ ਦਾ ਮੌਕਾ ਉਹ ਜਾ ਬੜੇ ਰਾਜਿਆਂ ਚ, ਸਾਡੀ ਸੰਗਤ ਦੇ ਹੌਸਲੇ ਤਾਂ ਢਹਿ ਗਈ, ਕੋਈ ਸਾਡੇ ਜੰਗੀ ਯੋਧੇ ਤੁਰ ਗਏ, ਰਾਜਿਆਂ ਦੇ ਹੌਸਲੇ ਬੁਲੰਦ ਹੋ ਗਏ ਵੀ ਸਾਡੇ ਚ 500 ਪਠਾਨ ਹੋਰ ਆ ਗਿਆ। ਹੁਣ ਕਲਗੀ ਬਾਰੇ ਗੁਰੂ ਸੰਢੌਰੇ ਬਾਰੇ ਪੀਰ ਬੁੱਧੂ ਸ਼ਾਹ ਨੂੰ ਇੱਕ ਚਿੱਠੀ ਲਿਖਦੇ ਨੇ, ਕਹਿੰਦੇ ਬੁੱਧੂ ਸ਼ਾਹ ਤੇਰੀ ਮਦਦ ਤਾਂ ਨੀ ਅਸੀਂ ਮੰਗਦੇ, ਪਰ ਤੈਨੂੰ ਦੱਸਣ ਲੱਗੇ ਆ, ਤੂੰ ਕਹਿੰਦਾ ਸੀ ਮੈਂ ਗੁਰੂ ਦਾ, ਹੁਣ ਸੋਚ ਲੈ। ਦੇਖੋ ਵੀ ਕਲਗੀ ਵਾਲੇ ਚਿੱਠੀ ਲਿਖ ਰਹੇ ਨੇ ਪੀਰ ਬੁੱਧੂ ਸ਼ਾਹ ਸੰਢੌਰੇ ਵਾਲੇ ਨੂੰ, ਕਹਿੰਦੇ ਦੋਸਤ ਤਾਂ ਦੋਸਤਾਂ ਬਾਰੇ ਜਿੰਦ ਵਾਰ ਦਿੰਦੇ ਨੇ, ਜਿਹਨਾਂ ਦੇ ਹਿਰਦੇ ਚ ਪਿਆਰ ਹੈ ਨਾ ਗੁਰੂ ਚੇਲੇ ਵਾਲਾ ਜਾਂ ਦੋਸਤੀ ਵਾਲਾ, ਉਹਦਾ ਸਮੁੰਦਰਾਂ ਤੋਂ ਪਾਰ ਵੀ ਜਾ ਕੇ ਮਿਲ ਜਾਂਦੇ ਨੇ। ਕਲਗੀ ਵਾਲੇ ਗੁਰੂ ਚਿੱਠੀ ਇਉਂ ਲਿਖਦੇ ਨੇ, ਚਿੱਠੀ ਲਿਖਦੇ ਸੰਢੌਰੇ ਵਾਲੇ ਪੀਰ ਨੂੰ, ਗੁਰੂ ਬਾਚਾ ਵਾਲੇ ਦਾਸ ਮੇਵ ਤਾਰੇ, ਖੈਰ ਖੁਸ਼ੀ ਤਾਂ ਗੁਰੂ ਤੋਂ ਤੇਰੀ ਮੰਗਦੇ, ਹੁਣ ਅੱਗੇ ਵਾਲਾ ਸੁਣ ਸਮਝਾਰੇ।
ਖੁਸ਼ੀ ਤਾਈ ਰੋ ਤੇਰੀ ਲੋੜ ਤੇ ਵਾਲਾ ਸੋਹਣੀ ਸਮਾਚਾਰ ਲਾਉਣੀ ਸੌਖੀ ਤੇ ਨਵਾਉਣੀ ਔਖੇ ਵੇਲੀਆਂ ਲਾਉਣੀ ਸੌਖੀ ਤੇ ਨਵਾਉਣੀ ਔਖੀ ਵੇਲੀਆਂ ਮਸ਼ਹੂਰ ਹੈ ਇਹ ਗੱਲ ਸੰਸਾਰ ਸਾਨੂੰ ਰੂਪ ਤੇ ਖੁਦਾ ਦਾ ਮੰਨਿਆ ਅਸੀਂ ਮੰਨਿਆ ਅੱਲਾ ਦਾ ਤੈਨੂੰ ਯਾਰ ਤੈਨੂੰ ਉੱਠ ਦੇ ਇਸ਼ਾਰੇ ਥੱਕ ਮਾਰਦਾ ਮਈ ਦਿਲ ਉੱਠ ਦੇ ਇਸ਼ਾਰੇ ਥੱਕ ਮਾਰਦਾ ਤੇਰੇ ਨਾਲ ਸਾਡਾ ਜਿਗਰੀ ਪਿਆਰੇ ਐਵੇਂ ਪਾਉਂਦਾ ਨੀ ਕਿਸੇ ਨੂੰ ਚਿੱਠੀਆਂ ਗੁਰੂ ਨਾਨਕ ਦਾ ਦਰਬਾਰੇ ਐਵੇਂ ਪਾਵੇ ਨਾ ਕਿਸੇ ਨੂੰ ਚਿੱਠੀਆਂ ਗੁਰੂ ਨਾਨਕ ਦਾ ਦਰਬਾਰ ਚਾਹੁੰਦੇ ਮਿੱਟੀਆਂ ਮਲਾਉਣਾ ਪਾਉਂਦਾ ਸਾਹਿਬ ਨੂੰ ਅੱਗੇ ਕਰਕੇ ਚੜਾਈ ਪਾਈ ਤਾਰ ਉਹ ਤਾਂ ਪੈਰੀ ਦੀਆਂ ਫੌਜਾਂ ਵਿੱਚ ਜਾਣ ਲੈ ਸਾਡੀ ਸੈਨਾ ਵਿੱਚ ਹੋ ਗਈ ਹਾਹਾਕਾਰ ਉਹ ਤਾਂ ਪੈਰੀ ਦੀਆਂ ਫੌਜਾਂ ਵਿੱਚ ਜਾਣ ਲੈ ਸਾਡੀ ਸੈਨਾ ਵਿੱਚ ਹੋ ਗਈ ਹਾਹਾਕਾਰ ਤੇਰੇ 500 ਪਠਾਨ ਦੁੱਖ ਦੇ ਗਿਆ ਪੁਤਰਸ਼ ਤੇਰੇ 500 ਪਠਾਨ ਦੁੱਖ ਦੇ ਗਿਆ ਉਹ ਤਾਂ ਰਣਾਂ ਵਿੱਚ ਭੱਜ ਗਏ ਗਲਾਰੇ ਕੀਤਾ ਨਾਮ ਬਾਦ ਨਾਮ ਬੁੱਤ ਸ਼ਾਦਾ ਰਾਣੀਓ ਮਿਆਂ ਦਾ ਸੁਪੇ ਸੁਮਾਰੇ ਕੀਤਾ ਨਾਮ ਬਾਦ ਨਾਮ ਬੁੱਤ ਸ਼ਾਦਾ ਰਾਣੀਓ ਮਿਆਂ ਦਾ ਸੁਪੇ ਸੁਮਾਰੇ ਹੋਰੇ ਹੌਸਲੇ ਬੁਲੰਦ ਬਣੀ ਤਾਰਾ ਨਹੀਂ ਹੋਰੇ ਹੌਸਲੇ ਬੁਲੰਦ ਬਣੀ ਤਾਰ ਦੇ ਪੰਚਾ ਸਿਖਰਾਂ ਤੇ ਉਹਨਾਂ ਦਾ ਹੰਕਾਰ ਤੇਰੀ ਰੱਖੀ ਸੀ ਅਮਾਨਤ ਜਾਣ ਕੇ ਜਿੱਤਾ ਆਪਣਾ ਮਾਰ ਜਾਏ ਤਾਰ ਤੇਰੀ ਰੱਖੀ ਸੀ ਅਮਾਨਤ ਜਾਣ ਕੇ ਜਿੱਤਾ ਆਪਣਾ ਮਾਰ ਜਾਏ ਤਾਰ ਦਾਨੀ ਸੂਰ ਮੇ ਭਗਤ ਜਿਹੜੇ ਜੱਗ ਤੇ ਬਈ ਦਾਨੀ ਸੂਰ ਮੇ ਭਗਤ ਜਿਹੜੇ ਜੱਗ ਤੇ ਧੋਖਾ ਦਿੰਦੇ ਨਾ ਜੁੰਡੀ ਦੇ ਯਾਰ ਵਿਚਾਰ ਭਾਈ ਸੰਗਤ ਪਰਮਜੀਤ ਦਾ ਕੁਛ ਹੈ ਬੇਸ ਇਤਿਹਾਸ ਨੂੰ ਇੱਥੇ ਪੂਰਾ ਕਰਕੇ ਅੱਗੇ ਇਹਨਾਂ ਦੀ ਮਰਜ਼ੀ ਹੈ ਜੋ ਕੁਛ ਬੁਲਾਉਣਾ ਉਹ ਹੋਰ ਬੁਲਾ ਦੇਣ ਇੱਥੇ ਆਪਾਂ ਕਵਿਤਾਵਾਂ ਸਿਰਫ ਦੋ ਹੋਰ ਬੋਲਾਂਗੇ ਇਸ ਇਤਿਹਾਸ ਨੂੰ ਪੂਰਾ ਕਰਨ ਬਾਰੇ ਜਦ ਪੀਰ ਬੁੱਧੂ ਸ਼ਾਹ ਸੰਧੌਰੇ ਵਾਲੇ ਕੋਲੇ ਚਿੱਠੀ ਪਹੁੰਚ ਗਈ ਉਹਨੇ ਕੀ ਸੋਚਿਆ ਇੱਕ ਤਾਂ ਉਹਦਾ ਛੋਟਾ ਭਾਈ ਸੀ ਭੂਰੇ ਸ਼ਾਹ ਦੋ ਪੁੱਤ ਭੂਰੇ ਸ਼ਾਹ ਦੇ ਦੋ ਬੁੱਧੂ ਸ਼ਾਹ ਦੇ ਚਾਰ ਪੁੱਤ ਜਵਾਨ ਉਹਦੇ ਚੇਲੇ ਬਹੁਤ ਸੀ 700 ਮਰੀਦ ਚੇਲਾ ਇਲਾਕੇ ਚੋਂ ਮੁਸਲਮਾਨ ਬਈ ਆਓ ਮੈਨੂੰ ਲੋੜ ਪੈ ਗਈ ਗੁਰੂ ਤੇ ਜਿੰਦ ਮਾਰਨ ਵਾਲੇ 700 ਮੁਸਲਮਾਨ ਆਇਆ ਚੜ੍ਹਾਈ ਕਰਕੇ ਫੌਜਾਂ ਲੈ ਕੇ ਗੁਰੂ ਦੇ ਚਰਨਾਂ ਚ ਪੀਰ ਬੁੱਧੂ ਸ਼ਾਹ ਤੀਜੇ ਦਿਨ ਪਹੁੰਚਿਆ ਜੰਗ ਹੋ ਰਿਹਾ ਸੀ ਗੁਰੂ ਜੀ ਨੂੰ ਜਾ ਕੇ ਕਹਿੰਦਾ ਮਹਾਰਾਜ ਭਾਵੇਂ ਪਠਾਨ ਭੱਜ ਗਏ ਅਸਾਂ ਦੇ ਪੁੱਤ ਤੇ ਮੇਰਾ ਭਰਾ ਤੇ ਮੈਂ ਆ ਮੇਰੇ ਮਰੀਦ ਭਾਵੇਂ ਪੁਰਜਾ ਕੱਟ ਜੀਏ ਅਸੀਂ ਧੋਖਾ ਨਹੀਂ ਤੁਹਾਡੇ ਨਾਲ ਰਹਾਂਗੇ ਕਲਗੀ ਵਾਲੇ ਕਹਿੰਦੇ ਬੁੱਧੂ ਸ਼ਾਹ ਜਿੱਥੇ ਮੇਰਾ ਨਾਮ ਬੋਲਿਆ ਕਰੂ ਤੇਰੇ ਨਾਮ ਬਰਾਬਰ ਬੋਲਿਆ ਕਰੂ ਤੇਰਾ ਧੰਨਵਾਦ ਮੈਂ ਬਚਨ ਪਗਾਏ ਯੁੱਧ ਚੱਲਣ ਲੱਗ ਗਿਆ 8 ਦਿਨ ਯੁੱਧ ਹੋਇਆ ਕਹਿੰਦੇ 8 ਦਿਨ ਯੁੱਧ ਥੋੜ੍ਹਾ ਜਿਹਾ ਨਰਮ ਚੱਲਿਆ
ਅੱਠਵੇਂ ਦਿਨ ਸ਼ਾਮ ਨੂੰ ਕਲਗੀ ਬਾਰੇ ਕਹਿੰਦੇ ਵੀ ਜੋ ਦਿਓ ਯੁੱਧ ਨੂੰ ਗਰਮ ਕਰੋ, ਲਿਮਟ ਇਹਦੀ ਵਧਾਓ, ਐਂ ਤਾਂ ਦਿਨ ਬਾਹਲੇ ਲੱਗ ਜਾਣਗੇ। ਕਹਿੰਦੇ ਜੀ ਸੱਤ ਵਜਣ ਤੜਕੇ ਨੂੰ ਕਹਿੰਦੇ ਖੰਡੇ ਲੈ ਕੇ ਮੈਦਾਨ ਚ ਉਤਰੋ। ਉੱਥੇ 500 ਸੰਤ ਬੈਠਾ ਸੀ, ਉਦਾਸੀ ਸਾਧ, ਗੁਰੂ ਨਾਨਕ ਦੇ ਪੁੱਤਰ ਬਾਬਾ ਸ੍ਰੀ ਚੰਦ ਦਾ ਪੰਥ ਹੈ ਉਦਾਸੀ, 500 ਬੈਠਾ ਸੀ। ਤੇ ਉੱਥੇ ਕਿਹੜਾ ਕਾਸੇ ਦਾ ਘਾਟਾ ਸੀ, ਖੀਰ ਪ੍ਰਸ਼ਾਦ ਨਾਨਾ ਕਿਸਮ ਦੇ ਪਦਾਰਥ, ਬਾਬੇ ਛੱਕ ਰਹੇ ਸੀ ਧੂਣਿਆਂ ਤੇ ਬੈਠੇ। ਜਦ ਉਹਨਾਂ ਨੇ ਸੁਣਿਆ ਵੀ ਤੜਕੇ ਨੂੰ ਗਰਮ ਯੁੱਧ ਹੋਊ, ਗਰਮ, ਬਾਬੇ ਡਰ ਕੇ ਵੀ ਕੀ ਪਤਾ ਕਿ ਮਹਾਰਾਜ ਕਹਿੰਦੇ ਵੀ ਤੁਸੀਂ ਵੀ ਚਲੋ ਭਾਈ ਬਾਬੇ ਜੰਗ ਚ, ਇਹ ਤਾਂ ਕੰਮ ਸੋਚ ਨੀ। ਦੋ ਕਦੇ ਭੱਜ ਗਏ ਰਾਤ ਨੂੰ, ਚਾਰ ਕਦੇ ਭੱਜ ਗਏ, ਫਿਰ ਤਾਂ ਡਾਰਾਂ ਦੇ ਡਾਰਾਂ। ਤੜਕੇ ਨੂੰ 500 ਦਾ 500 ਬਾਬੇ ਧੂਣੇ ਛੱਡ ਗਏ। ਆ ਹੇਰਾਂ ਦਾ ਜਿਹੜਾ ਪਹਿਲੇ ਪਾਸੇ ਰੈਕੋਟ ਤੋਂ ਗੇਟ ਲੱਗਿਆ ਹੇਰਾ, ਉੱਥੇ ਜਾ ਕੇ ਬਾਬਾ ਕਿਰਪਾਲ ਦਾਸ ਉਹ ਨੀ ਭੱਜਿਆ, ਉਹ ਮੁਖੀ ਸੀ, ਬੈਠਾ ਰਿਹਾ। ਤੜਕੇ ਨੂੰ ਗੁਰੂ ਜੀ ਆਏ, ਕਹਿੰਦੇ ਕਿਰਪਾਲ ਦਾਸ ਸਾਹਿਬ ਬਾਬੇ ਭੱਜ ਗਏ। ਉਹ ਕਹਿੰਦਾ ਮਹਾਰਾਜ ਬਾਬੇ ਤਾਂ ਖੀਰ ਖਾਣ ਜੋਗੇ ਸੀ, ਉਹ ਕਿਹੜਾ ਲੜਨ ਜੋਗੇ ਸੀ, ਉਹਨੇ ਤਾਂ ਭੱਜਣੇ ਸੀ, ਹਜੇ ਤੂੰ ਨੀ ਭੱਜਿਆ। ਕਹਿੰਦਾ ਭੱਜਣ ਦਾ ਇਰਾਦਾ ਮੇਰਾ ਵੀ ਸੀ, ਪਰ ਮੈਂ ਕਿੱਧਰ ਜਾਵਾਂ, ਖੜਾ ਹੋਵਾਂ ਉੱਧਰ ਮੇਰੇ ਮੂਹਰੇ ਤੁਸੀਂ ਖੜੇ ਹੁੰਦੇ, ਆਏ ਤੁਹਾਡਾ ਦਰਸ਼ਨ, ਮੈਂ ਤਾਂ ਨੀ ਗਿਆ। ਮਹਾਰਾਜ ਕਹਿੰਦੇ ਤੂੰ ਗੁਰੂ ਨਾਨਕ ਦਾ ਪੰਥ ਹੈ ਤੁਹਾਡਾ, ਸਾਡੇ ਨਾਲ ਤੁਹਾਡੀ ਬ੍ਰਾਂਚ ਹੈ, ਜੇ ਤੂੰ ਤੁਰ ਜਾਂਦਾ ਆਪਣਾ ਨਾਤਾ ਟੁੱਟ ਗਿਆ ਸੀ, ਜਦ ਰਹਿ ਗਈ ਡਾਣੀਆਂ ਫਿਰ ਰਹਿ ਜਾਣਗੀਆਂ, ਪਰ ਐ ਘਰ। ਮਹਾਰਾਜ ਕਹਿੰਦੇ ਕਿਰਪਾਲ ਦਾਸ ਅੱਜ ਜੰਗ ਦਾ ਜਰਨੈਲ ਤੂੰ ਹੈ ਸਾਡਾ। ਕਹਿੰਦਾ ਜੀ ਠੀਕ ਹੈ, ਮੈਂ ਹਾਜ਼ਰ ਹਾਂ। ਮਹਾਰਾਜ ਕਹਿੰਦੇ ਜੰਗ ਦਾ ਮੋਢੀ ਤੂੰ ਆ, ਜਿਹੜਾ ਹਯਾਤ ਖਾਂ ਪਠਾਨ ਕਹਿੰਦਾ ਸੀ ਮੈਂ ਪੌਂਟਾ ਸਾਹਿਬ ਲੁੱਟੂੰਗਾ ਖਜ਼ਾਨਾ, ਉਹਦੇ ਨਾਲ ਯੁੱਧ ਹੋਊ ਤੇਰਾ। ਆਖਿਆ ਜੀ ਠੀਕ ਹੈ। ਮਹਾਰਾਜ ਕਹਿੰਦੇ ਤਲਵਾਰ ਚੱਕੇਗਾ? ਕਹਿੰਦਾ ਜੀ ਆ ਗੱਲ ਨਾ ਕਰੋ, ਤਲਵਾਰ ਚਲਾਉਣੀ ਹੋਈ ਉਹਦੀ, ਮਾਰਾਂ ਕਿਸੇ ਦੇ ਬੱਜ ਜੇ ਘੁੰਮ ਕੇ, ਮੇਰੇ ਤਲਵਾਰ ਤਾਂ ਮੈਂ ਹੱਥ ਚ ਬੜੀ ਫੜੀ ਕਦੇ। ਉਹ ਆ ਕੇ ਤੀਰ, ਮਾਰਾ ਤੀਰ ਕਿੱਥੇ ਮਾਰਾ ਹੈ, ਮੈਂ ਇੱਧਰ ਵਗ ਜੀ ਇੱਧਰ, ਨਾ ਤੀਰ ਨਾ ਤਲਵਾਰ ਹੀ ਮੈਨੂੰ ਨਹੀਂ ਆਉਂਦੇ। ਉਹ ਤੇ ਫਿਰ ਹਥਿਆਰ ਕੀ ਚੱਕੇਗਾ? ਉਹਦੇ ਕੋਲ ਅਸੀਂ ਘੋਟਣਾ, ਭੰਗ ਘੋਟਦੇ ਹੁੰਦੇ ਸਾਹ, ਤੁਸੀਂ ਵੀ ਦੇਖਿਓ, ਮੈਂ ਤਾਂ ਘੋਟੀ ਹੈ ਕਈ ਬਾਬੇ ਵਾਸਤੇ। ਉਹ ਸੋਟਾ ਹੁੰਦਾ ਸੀ ਫੁੱਟ ਉੱਚਾ, ਸਿਰ ਤੋਂ ਥੱਲਿਓ ਮੜ ਜਾ ਪਤਲਾ ਹੁੰਦਾ, ਉੱਤੋਂ ਮੋਟਾ, ਘੱਟੋ ਘੱਟ ਵੀ 15 ਕਿਲੋ ਦਾ ਹੁੰਦਾ ਉਹ ਸੋਟਾ, ਤੇ ਉਹ ਅਸੀਂ ਦੋਹੇ ਹੱਥਾਂ ਨਾਲ ਫੜ ਕੇ ਨਾ ਉਹਨੂੰ ਭੰਗ ਰਗੜਦੇ ਸੰਤਾਂ ਨੂੰ ਪਲਾਉਣ ਵਾਸਤੇ। ਉਹ ਘੋਟਣਾ ਸੀ ਬਾਬੇ ਕੋਲੇ। ਸੰਤ ਕਿਰਪਾਲ ਦਾਸ ਕਹਿੰਦੇ ਜੀ ਆ ਘੋਟਣਾ ਚਲਾਉਣ ਦਾ ਮੈਨੂੰ ਪੂਰਾ ਪਤਾ ਹੈ। ਮਹਾਰਾਜ ਕਹਿੰਦੇ ਫਿਰ ਠੀਕ ਹੈ, ਐਂ ਕਰ ਤੇਰਾ ਘੋਟਣਾ ਹੀ ਯਾਦ ਰਹੋ ਦੁਨੀਆਂ ਚ, ਚੱਕ ਘੋਟਣਾ ਆਪਦਾ। ਉਹ ਆਂਦਾ ਮਹਾਰਾਜ ਐਂ ਨੀ ਘੋਟਣਾ ਚੱਲਦਾ। ਉਹਨੇ ਗੁਰੂ ਦੇ ਮੂਹਰੇ ਸਿੱਟਤਾ, ਕਹਿੰਦਾ ਤੁਸੀਂ ਚੱਕ ਕੇ ਮੇਰੇ ਮੋਢੇ ਤੇ ਧਰੋ, ਫਿਰ ਚੱਲੂ, ਜਾਣ ਕੇ ਵੀ ਸ਼ਰਤ ਹੈ। ਮਹਾਰਾਜ ਨੇ ਚੱਕ ਕੇ ਨਾ ਘੋਟਣਾ ਉਹਦੇ ਮੋਢੇ ਤੇ ਰੱਖਤਾ। ਹੁਣ ਬਾਬਾ ਘੋਟਣਾ ਲੈ ਕੇ ਖੜ ਗਿਆ ਤਿਆਰ ਹੋ ਕੇ, ਜਰਨੈਲ ਬਣ ਕੇ। ਉਹਦੇ ਸਿਰ ਤੇ ਤਾਂ ਟੋਕਰਾ ਜਟਾਂ ਦਾ ਜੜਾਉ ਬਹੁਤ ਬੜਾ, ਤੇ ਢਿੱਡੋਂ ਦਾ 1.5 ਫੁੱਟ ਗਾਹਾਂ ਵਧਿਆ ਹੋਇਆ, ਸੰਗਲ ਬੰਨਿਆ ਲੱਕ ਨੂੰ, ਲੰਗੋਟਾ ਖਿੱਚਿਆ ਹੋਇਆ, ਬਾਬਾ ਦਾ ਸਲੂਰੇ ਹੋਏ ਹਾਥੀ ਜਿਉਂ ਖੜਾ। ਤੇ ਮਹਾਰਾਜ ਹੱਸ ਕੇ ਕਹਿੰਦੇ ਕਹਿੰਦੇ ਕਿਰਪਾਲ ਦਾਸ ਦਾ, ਕਹਿੰਦਾ ਹਾਂਜੀ, ਕਹਿੰਦੇ ਵੀ ਇੱਕ ਤੇਰਾ ਮਦਦੀ ਵੀ ਚਾਹੀਦੇ, ਹੈਲਪਰ, ਕਿਉਂਕਿ ਜੇ ਸੂਰਮਾ ਜੰਗ ਕਰੇ ਪਿੱਠ ਖਾਲੀ ਹੋਵੇ, ਮਗਰੋਂ ਕਮਜ਼ੋਰ ਜਾਂ ਬੰਦੇ ਬਾਹਰ ਕਰ ਜਾਂਦੇ, ਤੂੰ ਤੇਰਾ ਮਦਦੀ ਕਿਹੜਾ ਕਰੀਏ? ਉਹ ਕਹਿੰਦਾ ਜੀ ਤੁਸੀਂ ਉਹ ਕਰੋ ਮਦਦੀ, ਮੈਨੂੰ ਕੀ ਪਤਾ, ਹੈਲਪਰ ਤੁਸੀਂ ਛੰਟੋ। ਮਹਾਰਾਜ ਹੱਸ ਕੇ ਕਹਿੰਦੇ ਤੇਰੇ ਵਰਗੇ ਹੀ ਛੰਟਾਂਗੇ। ਚੰਗਾ ਜੀ, ਉੱਥੇ ਇੱਕ ਹਲਵਾਈ ਸੀ ਲਾਲ ਚੰਦ, ਬਾਬੇ ਤੋਂ ਵੀ ਥੋੜਾ ਬਹੁਤਾ ਭਾਰਾ, 6-7 ਕਿਲੋ ਦਾ ਖੁਰਚਣਾ, ਉਹ ਕੜਾਹਿਆਂ ਚ ਖੀਰ ਪ੍ਰਸ਼ਾਦ ਕਰਦਾ ਖੁਰਚਣੇ ਨਾਲ, ਖਾਈ ਜਾਂਦਾ ਜਾਦੇ। ਮਹਾਰਾਜ ਨੇ ਲਾਲ ਚੰਦ ਸੀ ਉਹਦਾ ਨਾਂ ਬੁਲਾ ਲਿਆ, ਲਾਲ ਚੰਦ, ਕਹਿੰਦਾ ਹਾਂਜੀ, ਕਹਿੰਦੇ ਤੂੰ ਬਾਬੇ ਦਾ ਹੈਲਪਰ ਹੈ, ਜੰਗ ਨੂੰ ਚੱਲ। ਆਦਾ ਜੀ ਠੀਕ ਹੈ। ਕਹਿੰਦੇ ਹਥਿਆਰ? ਕਹਿੰਦਾ ਜੀ ਆ ਜਿਵੇਂ ਬਾਬਾ ਘੋਟਣਾ ਚਲਾਉਣ ਜਾਣਦਾ, ਮੈਂ ਖੁਰਚਣਾ ਚਲਾਉਣ ਜਾਣਦਾ। ਮਰਦ ਕਹਿੰਦੇ ਇਹਦਾ ਘੋਟਣਾ ਤੇਰਾ ਖੁਰਚਣਾ ਰੋਸ਼ਨ ਕਰ ਦਿਆਂਗੇ, ਚਲੋ ਤਿਆਰ ਹੋ ਜਾਓ। ਦੋਵੇਂ ਖੜ ਗਏ ਬਰਾਬਰ, ਤੇ ਰਾਜੇ ਉੱਤਰੇ ਜਮਨਾ ਚੁਮਾਰੀ। ਆਹ ਵੇਖੋ ਹੈ, ਆਹ ਕੀ ਹੋ ਰਿਹਾ, ਆਹ ਗੁਰੂ ਜੀ ਨੇ ਜਰਨੈਲ ਕਿਹੋ ਜਿਹੇ ਛਾਂਟੇ ਅੱਜ। ਹੁਣ ਮਹਾਰਾਜ ਦੇ ਨਾਲ ਨਾਮ ਲੈ ਕੇ
जंग विच जरनैल बन के ला के नारे, जद बाबा कृपाल चंद ते लाल दास उतरे मैदान च, मगरों गुरु की सेना भला भी ध्यान नाल देखना भई साध कृपाल दास बाबा की लड़ सकदा सी। ये सी कलगी वाले की कला युद्ध उन्हां दोहां दा बड़ा हयात खां नाल ए क्यों हुंदा सी। ओ नौ दे कलगी वाले थापड़ा विच भरता जोशी उभारे, कहिंदे महाभारत दे युद्ध दा तूं तां भीम सैन बलकारे, गदा संभाल लवारिया अपनिया जगा फलारे, छोटा मोटे तरिया साध ने सतकर तार, ओ ता चल दा बाल पसार दे, ओने पाले रूप लिया तार, ये संगल बने हम लकनो डी लकनो लिया कसके लंगोटा मार, मटकी वांगू भन्नता बाबा जी ने आदे ने पठान तो हो गए तित्र जरा 400 सी उडारियां मार गए, आदे योधे पता नहीं इतने किन्ने ने तो साधे भन्नी जाते ने, जरनैल खत्म हो गया तो उडारियां मार गए। फिर अगले दिन जंगली बागडोर संभाली राजा हरिचंद ने, हरिचंद बड़ा खिलाड़ी सी बाणा दा, उन्हें तीन दिन साडा नुकसान बहुत किया अत्यंत ज्यादा, वो पिछे खड़ा होया करे उच्चे थां ते खड़े जिहड़ा साडा जरनैल लगे आवे तीर मारे छाती बिन्ने ते सिर दे, उन्हें तीन दिन काफी नुकसान किया। संगत सारी घबरा गई बई ये राजा हरिचंद बहुत भयानक नुकसान कर रहे साडा, इहदा की बने। कलगी वाले गुरु को पौंटा साहब बारहवें दिन संगत जा बैठी, घबराई हुई मुरझाई हुई, गुरु जी तो जानी जान सी
वादे क्यों बई सिखो अज उदास क्यों। वो कहने महाराज की दसीए जंगली हालत खराब है हजूर आदे किदा खराब है। वो कहने जी राजा हरिचंद ने बहुत नुकसान करे कि करता। वो कहते महाराज एक तो थोड़ी भूआ के पुत्र संगो शाह जीत मल दोए तो शहीद करते और आ बुद्धू शाह का भरा भूरे शाह शहीद करता इन्ने बंदे अपने जरनैल शहीद करते। महाराज सुनी गए जद कहने जी आ बुद्धू शाह के भूरे शाह के चारे पुत्र शहीद हो गए। बस फिर महाराज करपट बदल गए सिर दे विच जोश आ गया। महाराज कहते इन्ना नुकसान कला हरिचंद ने करता सारे। हाँ जी महाराज कहते फिर कल सादा सीधा जंग होगा हरिचंद स्पैशल। संगत घबरा गई भी ये 17 साल दे जंगा च कदे उतरे नहीं हरिचंद खिलारी पूरा भला जे एक तीर गुरु जी से बच गए अपने मन। वो कहते महाराज असी सारे योधे तैयार हाँ जंग नूं तुसीं क्यों जाओगे साढ़े हुंदे गुरु कहते खामोश बंद बस अजो अगे नहीं बोलना। रात मसा निकली तड़के नूं सतगुरु कमरा कमर कसा कस के धन शदात्रे पा के और खंडा पा के तलवार बस कमर कसा कसा ते घोड़े दे सवार आ जाओ भाई योधे। दिन ही चरण दत्ता जमुना के किनारे से सतगुरु जा पहुंचे उधर राजे भी उतरे आए। जब राजा हरिचंद ने ते राजिया ने देखा भी जंग का मुखी जरनैल अज गुरु खुद आ गया। वो कहते बस अज आप जित जाएंगे एक तीर की मार है गुरु हरिचंद कहता कल का जवाक है अजे तो 17 साल दे ही है इनू मेरा एक तीर फना कर दू। उन्हें हंकार के भरे हुए जो मैदान च आया सतगुरु कलगी वाले कहने हरिचंद जरा सामने आ जा सा हाँ जी दसो। महाराज कहते भाई ऐ कर एक युद्ध तेरा ते मेरा होगा तेरी फौज होवे तेरे पिछे साड़ी होवे मेरे पिछे फौजा नहीं लड़नगियां पहले आप दोवें युद्ध करांगे। राजा हरिचंद ने कहना बड़ी खुशी की गल है ठीक है जी। महाराज कहते यह भी शांत रहे तू तीर चला जानता है तलवार तलवार का युद्ध कहे ता भी सानू मंजूर है तीर का कहे ता भी। वो कहते जी तीर का युद्ध करांगे तरिशद। महाराज कहते ठीक है एक कह दस। हाँ जी कहते एक तीर तेरा एक साडा एक बोचिया करू एक मारिया करू। अमर श्याम हो जी जिन्ना चिर एक खत्म नहीं होंदा युद्ध नहीं बंद होगा। वो हरिचंद हसया भाई मेरा 5 मिनट का काम है एक तीर मेरे चल नहीं सकता। फिर कहना श्याम हो जी कहना ठीक है जी कोई गल नहीं। महाराज कहते एक होर तेन आ गया वो कि महाराज कहते तू साढ़े तीर मारेगा पहला शुरुआत कभी तेरे मारी ये तू सोच। हरिचंद कहते जी पहला तुम मेरे तीर मारो क्योंकि उन्हें कहना तीर की करूंगा मैं बोझ लूंगा तुम मारो। महाराज खिड़ खिड़ के हसे कहने है तो तू सूरमा ही घट गया तो तू है नहीं तैं नहीं कहा तीर मैं मारूंगा तैं कहा तुसी तीर मारो ये तेरी गलती है तेन होश नहीं है जे असी तीर का वार करता तेन टाइम ही नहीं मिलना फिर तू कहेगा मेनू टाइम नहीं मिलिया। महाराज कहते पर तेरी हैगी सूरम गति तैं नहीं कहा तीर मैं मारूंगा मैं कहा असी कहा तेनों भी तू मंग तैं मंग मंगी भी तुसी मेरे तीर मारो। महाराज कहते हुण तेनों एक होर इनाम दिंदा सी कहड़ा सतगुरु कहते हुण तू साढ़े 3 तीर मार पहला 3 एक नहीं असी बोचांगे जब तेरे 3 बार पूरे हो गए असी तेरे 1 तीर मारांगे 1 जे तैं साडा वह रोक लिया 3 फिर तू मारी हुण एक एक नहीं भी एक थोड़ा तेरा ते एक साडा हुण तेरे 3 तीर साडा 1 यह युद्ध चलू अपना क्योंकि बड़िया दे बड़े दिल आए किथे आऊगी इस मंजिल से जे रब का नूर सी तां इह ना। एक दिन किते राजा रणजीत सिंह घोड़े ते जांदा है नाल ध्यान सुन डोगरा पाली रोड़े मारन बेरी ते बेर झाड़न थले बह गया घोड़ा रणजीत सिंह का
ਉਹ ਰੋੜਾ ਬੱਚੇ ਨੇ ਨਾਹਾਂ ਮਾਰਿਆ, ਮੁੜ ਕੇ ਰਾਜੇ ਦੇ ਸਿਰ ਚ ਵੱਜਿਆ, ਉਹ ਬੱਚਾ ਭੱਜ ਲਿਆ। ਰਾਜਾ ਕਹਿੰਦਾ ਧਿਆਨ ਸੁਣ, ਦੋ ਵਾਰੀ ਲਿਆਈ ਫੜ ਕੇ ਇਹਨੂੰ, ਉਹਨੇ ਲਿਆਂਦਾ ਵੀ ਇੱਕ ਅੱਧਾ ਥੱਪੜ ਮਾਰੂ। ਰਾਜਾ ਰਣਜੀਤ ਸਿੰਘ ਨੇ ਪੰਜ ਮੋਹਰਾਂ ਸਿਉਨੇ ਦੀਆਂ ਕੱਢ ਕੇ ਉਹ ਬੱਚੇ ਨੂੰ ਥਾਪੀ ਦੇ ਕੇ, ਲੈ ਬੇਟਾ ਫੜ ਪੰਜ ਮੋਹਰਾਂ। ਉਹ ਧਿਆਨ ਸੁਣ ਡੋਗਰਾ ਕਹਿੰਦਾ ਕਮਾਲ ਹੈ, ਉਲਟਾ ਰੋੜਾ ਮਾਰਿਆ ਇਹਨੂੰ ਪੰਜ ਮੋਹਰਾਂ। ਉਹ ਕਹਿੰਦਾ ਤੈਨੂੰ ਇਸ ਗੱਲ ਦਾ ਗਿਆਨ ਨਹੀਂ, ਕਿਉਂ ਜੀ? ਕਹਿੰਦੇ ਇਹ ਮਾਰਦਾ ਬੇਰੀ ਦੇ ਰੋੜੇ ਤੇ ਮੈਨੂੰ ਬੇਰ ਦੇਵੇ, ਹਰ ਬੇਰੀ ਬੇਰ ਦਿੰਦੀ ਹੈ ਰੋੜੇ ਖਾ ਕੇ, ਰੋੜਾ ਵੱਜ ਗਿਆ ਬੇਰੀ, ਮੈਂ ਕੁਛ ਦੇਵਾਂ ਨਾ, ਫਿਰ ਤਾਂ ਮੈਨੂੰ ਬੇਰੀ ਚੰਗੀ ਹੋਈ ਨਾ, ਮੈਂ ਬੇਰੀ ਤੋਂ ਵੀ ਕਮਜ਼ੋਰ ਹਾਂ, ਮੇਰੇ ਕੋਲ ਜੋ ਸ਼ਾਇਦ ਦੇਣੇ ਹੀ ਸੀ ਵੱਡਿਆਂ ਦੇ ਵੱਡੇ ਦਿਲ ਸਾਹਮਣੇ ਅਮਣੇ ਹੋ ਗਏ। ਹੁਣ ਕਵਿਤਾ ਸੁਣੋ, ਮਹਾਰਾਜ ਕਹਿੰਦੇ ਤੂੰ ਮਾਰ ਸਾਡੇ ਤਿੰਨ ਤੀਰ ਪਹਿਲਾਂ, ਉਹਨੇ ਖਿੱਚਿਆ ਤੀਰ, ਚਾੜਿਆ ਸਤਿਗੁਰਾਂ ਵੱਲ ਮਾਰਿਆ, ਮਹਾਰਾਜ ਦੀ ਘੋੜੇ ਦੀ ਪੁਰਪੁਰੀ ਚ ਵੱਜ ਗਿਆ, ਘੋੜਾ ਡਿੱਗ ਪਿਆ। ਹਜ਼ੂਰ ਮੈਦਾਨ ਚ ਆ ਗਏ, ਹੋਰ ਮਾਰ ਬਈ, ਹੋਰ ਖਿੱਚਿਆ ਉਹਨੇ, ਮਹਾਰਾਜ ਦੀ ਦਸਤਾਰ ਦੇ ਪੇਟ ਚੱਟ ਕੇ ਲੈ ਗਿਆ ਦੂਜਾ ਤੀਰ। ਮਹਾਰਾਜ ਕਹਿੰਦੇ ਇੱਕ ਰਹਿੰਦਾ ਹੋਰ ਮਾਰ, ਉਹਨੇ ਹੋਰ ਖਿੱਚਿਆ, ਛਾਤੀ ਵੱਲ ਸਿੱਧਾ ਕਰਕੇ ਤੀਰ ਸਾਈਡ ਤੇ, ਜਿਹੜੀ ਮਹਾਰਾਜ ਦੇ ਪੇਟੀ ਲੱਗੀ ਸੀ ਨਾ ਪੇਟੀ, ਉਹ ਪੇਟੀ ਭੰਨ ਤੀ, ਥੋੜੀ ਜਿਹੀ ਝਰੀ ਚ ਬਦਨ ਤੇ ਵੀ ਆ ਗਈ। ਇੱਕ ਸ਼ਬਦ ਸੁਣਦੇ ਹੁੰਦੇ ਹੋ ਵੀ ਜਬ ਬਾਣ ਲੱਗ ਗਿਓ ਤਬ ਰੋਸ਼ ਜਾਗਿਓ, ਜਦ ਬਾਣ ਵੱਜਿਆ ਮਹਾਰਾਜ ਦੀ ਝਰੀ ਚ ਪਾ ਗਿਆ, ਜੋਸ਼ ਆ ਗਿਆ। ਹਰੀ ਚੰਦਾ ਹੁਣ ਆ ਗਿਆ ਨਾ ਸਾਡਾ ਟਾਈਮ, ਉਹਦਾ ਹਾਂਜੀ ਅੰਦਰੋਂ ਦੀ ਵੀ ਇੱਕ ਤੀਰ ਜਦ ਇਹਨਾਂ ਦਾ ਮੈਂ ਰੋਕ ਲਿਆ, ਤਿੰਨ ਮੈਂ ਫੇਰ ਮਾਰੂ, ਉਹਨੂੰ ਹੋਸ਼ ਨਹੀਂ ਤੇ। ਮਹਾਰਾਜ ਕਹਿੰਦੇ ਸਾਡਾ ਤੀਰ ਤਾਂ ਕਾਲ ਭਗਵਾਨ ਹੈ, ਆ ਦਰਸ਼ਨ ਕਰ ਲੈ ਦੁਨੀਆਂ ਦੇ, ਤੇਰਾ ਵਿਸ਼ਵਾ ਬੰਨਿਆ ਗਿਆ। ਹੁਣ ਦੇਖੋ ਭਲਾ ਵੀ ਸਾਹਮਣੇ ਸ਼ੁੱਧ ਹੁੰਦਾ ਦੋਹਾਂ ਦਾ, ਥੋੜਾ ਜਿਹਾ ਹੋਰ ਹੀ ਬੋਲੋ, ਤੁਹਾਨੂੰ ਕੀ ਹੋ ਗਿਆ ਕਿ ਤਾਂ ਤਾਂ ਚੜੀ ਜਾਂਦੇ ਹੋ, ਇੰਨਾ ਸਪੀਕਰ ਵਧੀਆ ਤੇ ਮੈਂ ਤੰਗ ਹੋ ਗਿਆ। ਤੜਕੇ ਮੈਂ ਜਿਹੜਾ ਕੁਛ ਕਹਿੰਦਾ ਸੀ ਉਹ ਖਬਰੇ ਕਿਸੇ ਕਹਿੰਦਾ ਯਾਰ, ਮੈਂ ਤੂੰ ਤੜਕੇ ਇੱਕ ਪੁੱਠੀ ਗੱਲ ਕਹਿਤੀ, ਇਹਦੇ ਰੜਕ ਜੀ, ਇਹ ਬਰਾੜ ਹੈ ਮੇਰੀ ਬਰਾੜ ਹੈ, ਪਰ ਇੱਕ ਸਾਡੇ ਚ ਬਰਾੜੀ ਸਾਧ ਹੈ, ਜੈਦਾ ਜੈਦਾ ਸਾਰਾ ਆ ਸਾਧ ਹੈ, ਇਹ ਸਾਡੇ ਦੋਹਾਂ ਨੂੰ ਨੀ ਤੋੜ ਦਿੰਦਾ, ਪਰ ਚਲੋ ਭਿੜਦਾ ਕੱਲਾ ਸਾਧ ਦੋ ਬਰਾੜਾਂ ਦਾ ਮੁਕਾਬਲਾ ਕਰਦਾ, ਮੈਂ ਇਹਨੂੰ ਮਰਦਾ ਕਿਤੇ ਕੁਛ ਰਾਜ ਨੂੰ, ਮੈਂ ਯਾਰ ਐ ਬੋਲੀ ਨਾ ਤੇਰੇ ਵਾਂਗੂ, ਮੇਰੀ ਆਦਤ ਹੈ ਮੈਂ ਜੇ ਮਨ ਜਾ ਘੱਟ ਬੋਲਿਆ ਜਾਵੇ ਨਾ ਢੰਗ ਤੋਂ ਬਾਹਰ, ਮੇਰੇ ਉਹ ਲੜ ਜਾਂਦਾ। ਹੁਣ ਰੋਮ ਰੋਮ ਤਾਂ ਮੇਰੇ ਜੰਮਿਆ ਪਿਆ ਕਵਿਤਾ, ਸੌ ਸਾਲ ਦਾ ਮੈਂ ਚਿੰਬੜਿਆ ਇਹਨੂੰ, ਤੇ ਮੈਂ ਕਿਤੇ ਇਹਨੂੰ ਟੋਕਦਾ ਗੁੱਸਾ ਕਰਕੇ, ਤੇ ਹੁਣ ਮੈਂ ਕਹਿੰਦਾ ਗੁੱਸਾ ਤਾਂ ਕਰ ਕੱਢਦਾ, ਇਹਨੇ ਹੌਸਲਾ ਦਿਖਾਇਆ ਇਸ ਦਾ, ਪਰ ਨਹੀਂ ਇੰਨਾ ਉੱਚਾ ਨੀ ਸੁਰ ਚ ਰੰਗ ਚ, ਚਲੋ ਚੱਲਣ ਤੇਰੀ ਤੇਰੀ ਵੀ ਸੁਣਾ ਹੈ ਨਾਲ ਹੀ ਚਲੋ ਹੁਣ ਆਪਾਂ ਹੋਰ ਪਾਸੇ ਗੱਲ ਲੈ ਕੇ ਸੁਣਾ। ਕਲਗੀ ਵਾਲੇ ਪਾਤਸ਼ਾਹ ਦਾ ਤੀਰ ਆਦੇ ਨੇ ਹਰੀ ਚੰਦਾ ਕਰਦਾ ਦਦਾਰ ਦੁਨੀਆਂ ਦਾ, ਭਲਾ ਦੋਹਾਂ ਦਾ ਯੁੱਧ ਹੁੰਦਾ ਸਾਹਮਣੋ ਸਾਹਮਣੇ ਦੇਖੋ ਹੇ ਹਰੀ ਚੰਦ ਨੇ ਇੰਨਾ ਬਾਰ ਕਰੇ ਹਰੀ ਚੰਦ ਨੇ
ਭਾਈ ਪਿਆਰਿਓ, ਅੱਜ ਵਿੰਝਣ ਤੋਂ ਬੰਦੇ ਆਪਣੇ ਨਾਲ ਤਿੰਨ ਪੜਾਅ ਦੇਖੇ ਉਹਨਾਂ ਨੇ।